हाँ जी, सत श्री अकाल जी सारिਆਂ ਨੂੰ। ਤੁਹਾਨੂੰ याद ही होगा कि कुछ दिन ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀਗੀ ਜਿਹਦੇ ਵਿੱਚ ਆਪਾਂ ਇੱਕ ਗੱਲ ਆਖੀ ਸੀਗੀ ਕਿ ਜਿਹੜੇ ਆਪਣੇ ਦਰਵਾਜ਼ੇ ਨੇ, ਦਰਵਾਜ਼ਿਆਂ ਦੇ ਵਿੱਚ ਕੀ ਹੈ ਜੀ, ਜਿਹੜੇ ਪੂਰੇ ਚੌਰਸ ਰੱਖੇ ਹੋਏ ਨੇ ਉਹਦੇ ਵਿੱਚ ਕੀ ਆ, ਆਪਾਂ ਜਿਹੜਾ ਕਿਚਨ ਹੈ, ਕਿਚਨ ਦੀ ਜਿਹੜੀ ਐਂਟਰੈਂਸ ਹੈ, ਐਂਟਰੈਂਸ 'ਤੇ ਆਪਾਂ ਚਗਾੜ ਨਹੀਂ ਲਗਾਉਣੀ ਹੈ, ਠੀਕ ਹੈ ਜੀ। ਉਹਨੂੰ ਆਪਾਂ ਖੁੱਲ੍ਹਾ ਛੱਡਣਾ ਅਤੇ ਜਿੱਦਾਂ ਤੁਹਾਨੂੰ ਕਿਹਾ ਸੀਗਾ ਵੀ ਉਹਨੂੰ ਗੋਲਾਈ 'ਚ ਰੱਖਾਂਗੇ ਤਾਂ ਉਹ ਲੌਬੀ ਦੇ ਅੰਦਰ ਥੋੜ੍ਹਾ ਜਿਹਾ ਸ਼ੋਅ ਵੀ ਵੱਧ ਜਾਂਦੀ ਆ। ਅਤੇ ਅੱਜ ਆਪਾਂ ਨੇ ਇਹ ਜਿਹੜੀ ਗਲਾਈ ਜੀ ਆ ਉਹ ਕਰਵਾ ਲਈ ਸੀਗੀ, ਤੁਹਾਨੂੰ ਦਿਖਾਉਂਦੇ ਹਾਂ ਹੁਣ। ਆਹ ਦੇਖੋ, ਇਹ ਜਿਹੜੀ ਹੈ ਨਾ, ਇਹ ਗਲਾਈ ਟਾਈਪ ਰੱਖੀ ਆ ਆਪਾਂ ਨੇ। ਇਹ ਕਿਚਨ ਦੀ ਐਂਟਰੈਂਸ ਹੈ, ਠੀਕ ਹੈ ਜੀ। ਕਿਉਂਕਿ ਦਰਵਾਜ਼ਿਆਂ ਦੀ ਜਿਹੜੀ ਹੈ ਬਾਕੀ ਕਮਰੇ ਦੀ ਚੌਰਸ, ਠੀਕ ਹੈ ਜੀ, ਜੇ ਕਿਚਨ ਦੀ ਵੀ ਬਰਾਬਰ ਚੌਰਸ ਹੁੰਦੀ ਤਾਂ ਵਧੀਆ ਨਹੀਂ ਲੱਗਣੀ ਸੀ। ਹੁਣ ਜਿਹੜੀ ਕਿਚਨ ਦੀ ਐਂਟਰੈਂਸ ਆ ਉਹ ਥੋੜ੍ਹੀ ਜਿਹੀ ਵਧੀਆ ਲੱਗੂਗੀ, ਠੀਕ ਹੈ ਜੀ। ਬਾਕੀ ਇੱਕ ਆ ਗਏ ਚਬੂਤਰੇ ਜੀ।